ਕੀ ਭਾਰਤ ਪਾਕਿਸਤਾਨ ਦੀ ਸਰਹੱਦ ਉੱਤੇ ਲੱਗੀ ਕੰਡਿਆਲੀ ਤਾਰ ਪਾਕਿਸਤਾਨ ਕੱਲ ਨੂੰ ਖਿਸਕਣ ਜਾ ਰਹੀ ਆ? ਕੀ ਕੰਡਿਆਲੀ ਤਾਰ ਹੁਣ ਜੀਰੋ ਲਾਈਨ 'ਤੇ ਲੱਗੇਗੀ? ਕੀ ਪੰਜਾਬ ਦੀ ਸਰਹੱਦ ਦੇ ਉੱਤੇ ਪਾਕਿਸਤਾਨ ਵਾਲੇ ਪਾਸਿਓਂ ਖੇਤ ਇੱਧਰ ਆ ਜਾਣਗੇ, ਤਾਰ ਉੱਧਰ ਚਲੀ ਜਾਏਗੀ? ਕੀ ਹੋਣ ਜਾ ਰਿਹਾ? ਜੀ ਹਾਂ, ਤੁਸੀਂ ਵੇਖ ਰਹੇ ਹੋ ਲਿਬਰਲ ਟੀ ਵੀ। ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਮੁੱਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮੌਜੂਦਗੀ ਦੇ ਵਿੱਚ ਕਹਿੰਦੇ ਨੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਭਾਰਤ ਪਾਕਿਸਤਾਨ ਦੀ ਸਰਹੱਦ 'ਤੇ ਭਾਰਤ ਵਾਲੇ ਪਾਸਿਓਂ ਲੱਗੀ ਕੰਡਿਆਲੀ ਤਾਰ ਨੂੰ ਜੀਰੋ ਲਾਈਨ ਦੇ ਨੇੜੇ ਲਿਜਾਇਆ ਜਾਵੇ। ਜੀ ਹਾਂ, ਇਸ ਮੌਕੇ ਪੰਜਾਬ ਦੇ ਵਿੱਚ, ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਪਾਕਿਸਤਾਨ ਦੀ ਸਰਹੱਦ ਦੇ ਨਾਲ ਸਾਡਾ ਏਰੀਆ ਖੈਂਦਾ, ਉਸ ਥਾਂ ਦੇ ਉੱਤੇ ਕਹਿੰਦੇ ਕਿ 1 ਤੋਂ 1.5 ਕਿਲੋਮੀਟਰ ਦਾ ਫਾਸਲਾ ਹੈ ਜੀਰੋ ਲਾਈਨ ਦਾ ਅਤੇ ਕੰਡਿਆਲੀ ਤਾਰ ਦਾ। ਜੀਰੋ ਲਾਈਨ 1.5 ਕਿਲੋਮੀਟਰ ਕੰਡਿਆਲੀ ਤਾਰ ਤੋਂ ਅੱਗੇ ਹੈ। ਸੋ ਉਸ ਨੂੰ ਹੁਣ ਕੰਡਿਆਲੀ ਤਾਰ ਨੂੰ ਜੀਰੋ ਲਾਈਨ ਦੇ ਨੇੜੇ ਜਾਂ ਕਹਿ ਲਓ 150-200 ਮੀਟਰ ਦੇ ਫਰਕ 'ਤੇ ਲਾਉਣ ਦੀ ਤਜਵੀਜ਼ ਗ੍ਰਹਿ ਮੰਤਰੀ ਦੇ ਮੂਹਰੇ ਪੰਜਾਬ ਦੇ ਗ੍ਰਹਿ ਮੰਤਰੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੱਖੀ ਹੈ। ਹਰਿਆਣਾ ਦੇ ਵਿੱਚ ਗ੍ਰਹਿ ਮੰਤਰੀਆਂ ਨੂੰ ਸੱਦਾ ਆਉਂਦਾ ਕਿ ਸਮੁੱਚੇ ਭਾਰਤ ਦੇ ਵੱਖ ਵੱਖ ਸੂਬਿਆਂ ਦੇ ਗ੍ਰਹਿ ਮੰਤਰੀਆਂ ਨੂੰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੱਦਾ ਆਉਂਦਾ ਅਤੇ ਕਹਿੰਦੇ ਜੀ ਗ੍ਰਹਿ ਮੰਤਰੀ ਆ ਜਾਣ। ਹੁਣ ਮਮਤਾ ਬੈਨਰਜੀ ਵੀ ਗ੍ਰਹਿ ਮੰਤਰੀ ਵੀ ਆ, ਮੁੱਖ ਮੰਤਰੀ ਵੀ ਆ, ਪਰ ਨਹੀਂ ਆਉਂਦੀ। ਨਿਤੀਸ਼ ਕੁਮਾਰ ਗ੍ਰਹਿ ਮੰਤਰੀ ਵੀ ਨੇ, ਮੁੱਖ ਮੰਤਰੀ ਵੀ ਨੇ, ਪਰ ਨਹੀਂ ਆਉਂਦੇ। ਸਟਾਲਿਨ ਮੁੱਖ ਮੰਤਰੀ ਵੀ ਨੇ, ਗ੍ਰਹਿ ਮੰਤਰੀ ਵੀ ਨੇ, ਨਹੀਂ ਆਉਂਦੇ। ਹੈਂ, ਅਸ਼ੋਕ ਗਹਿਲੋਤ ਮੁੱਖ ਮੰਤਰੀ ਵੀ ਨੇ, ਗ੍ਰਹਿ ਮੰਤਰੀ ਵੀ ਨੇ, ਨਹੀਂ ਆਉਂਦੇ। ਕਿਉਂਕਿ ਇਹਨਾਂ ਥਾਵਾਂ ਦੇ ਉੱਤੇ ਭਾਜਪਾ ਦੀ ਜਾਂ ਭਾਜਪਾ ਦੀ ਭਾਈਵਾਲ ਦੀ ਸਰਕਾਰ ਨਹੀਂ ਆ। ਸਰਕਾਰ ਤਾਂ ਪੰਜਾਬ 'ਚ ਵੀ ਭਾਜਪਾ ਦੀ ਭਾਈਵਾਲ ਦੀ ਨਹੀਂ ਆ, ਪਰ ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਭਗਵੰਤ ਮਾਨ ਉਸ ਬੈਠਕ 'ਚ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਕੀ ਦੇਸ਼ ਦੇ ਗ੍ਰਹਿ ਮੰਤਰੀ ਗ੍ਰਹਿ ਮੰਤਰੀ ਬਣ ਕੇ ਹੀ ਕੰਮ ਕਰਦੇ ਨੇ ਜਾਂ ਸੂਬਿਆਂ ਦੀਆਂ ਸਰਕਾਰਾਂ ਸਰਕਾਰਾਂ ਬਣ ਕੇ ਹੀ ਕੰਮ ਕਰਦੀਆਂ ਨੇ? ਜੇਕਰ ਗ੍ਰਹਿ ਮੰਤਰੀ ਨੇ ਗ੍ਰਹਿ ਮੰਤਰੀਆਂ ਨੂੰ ਸੱਦਿਆ ਹੁੰਦਾ, ਸ਼ਾਇਦ ਸਾਰੇ ਜਾਂਦੇ। ਉਹ ਭਾਜਪਾ ਹੀ ਹੈ ਅਤੇ ਬਾਕੀ ਕੋਈ ਕਾਂਗਰਸੀ ਹੈ, ਕੋਈ TMC ਹੈ, ਕੋਈ ਕੁਛ ਹੋਰ ਹੈ। ਪਰ ਹੁਣ ਤੁਸੀਂ ਕਹੋਗੇ ਪੰਜਾਬ 'ਚ ਵੀ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ, ਸੋ ਚਾਹੇ ਤਾਂ ਉਹਨਾਂ ਨੇ ਇਸ ਅਹੁਦੇ ਦੀ ਗਰਮਾ ਨੂੰ ਰੱਖਿਆ ਕਿ ਹਾਂ ਜੀ ਗ੍ਰਹਿ ਮੰਤਰੀ ਨੇ ਸੱਦਿਆ ਅਤੇ ਗ੍ਰਹਿ ਮੰਤਰਾਲਾ ਮੇਰੇ ਕੋਲੋਂ ਮੈਨੂੰ ਜਾਣਾ ਚਾਹੀਦਾ। ਜਾਂ ਐਂ ਕਹਿ ਲਓ ਕਿ ਕਹਿੰਦੇ ਨੇ ਕਿ ਭਗਵੰਤ ਮਾਨ ਦੀ BJP ਨਾਲ ਠੀਕ ਆ, ਮੋਦੀ ਅਮਿਤ ਸ਼ਾਹ ਨਾਲ ਤਾਂ ਠੀਕ ਆ, ਤਾਂ ਚਲੇ ਗਏ ਹੋਣੇ। ਪਰ ਮੁੱਦਾ ਜਿਹੜਾ ਰੱਖਿਆ ਉਹ ਮੁੱਦਾ ਪੰਜਾਬ ਦੇ ਲਈ ਬਹੁਤ ਅਹਿਮ ਹੈ। 21,000 ਏਕੜ ਤੋਂ ਵੱਧ ਪੰਜਾਬ ਦੀ ਜ਼ਮੀਨ ਉਸ ਕੰਡਿਆਲੀ ਤਾਰ ਦੇ ਪਾਰ ਹੈ ਜਿਹਤੋਂ ਅੱਗੇ ਜੀਰੋ ਲਾਈਨ ਹੈ, ਅਤੇ ਇਹਦੇ ਨਾਲ 1 ਲੱਖ ਤੋਂ 1.25 ਲੱਖ ਦੇ ਕਰੀਬ ਕਿਸਾਨ ਪਰਿਵਾਰ ਪ੍ਰਭਾਵਿਤ ਹੁੰਦੇ ਨੇ। ਉਹਨਾਂ ਦੀ ਜ਼ਮੀਨ ਹੈ ਜਿਹੜੀ 2500 ਤੋਂ 3500 ਏਕੜ ਤਾਂ ਕੰਡਿਆਲੀ ਤਾਰ ਦੇ ਏਰੀਏ ਥੱਲੇ ਦੱਬੀ ਹੈ, ਜਿੰਨੀ ਕੰਡਿਆਲੀ ਤਾਰ ਲੱਗੀ ਹੈ। ਅਤੇ ਕਿਸਾਨਾਂ ਦੀ ਜ਼ਮੀਨ ਉਹਦੇ ਵਿੱਚ 30% ਤੋਂ ਜ਼ਿਆਦਾ ਜ਼ਮੀਨ ਉੱਧਰ ਚਲੀ ਗਈ ਹੈ, 20-30% ਜ਼ਮੀਨ ਉੱਧਰ ਹੈ। ਅਤੇ ਹੁਣ ਕਿਸਾਨ ਮਜਬੂਰੀ ਬਸ ਇੱਕ ਕਾਇਦੇ 'ਚ ਰਹਿ ਕੇ, ਇੱਕ ਪਾਬੰਦੀਆਂ 'ਚ ਰਹਿ ਕੇ ਆਪਣੇ ਖੇਤ ਜਾਂਦੇ ਨੇ। ਨਾ ਉਹ ਆਪਣਾਪਣ ਲੱਗਦਾ, ਨਾ ਉਹ ਚਾਹ ਲੱਗਦਾ, ਮੌਤ ਦਾ ਡਰ, ਖੌਫ ਦਾ ਡਰ ਕਿਸੇ ਚੀਜ਼ 'ਚ ਫਸਣ ਦਾ, ਕਿਉਂਕਿ ਉੱਧਰੋਂ ਕਦੇ ਨਸ਼ਾ ਸਿੱਟਤਾ, ਕਦੇ ਹਥਿਆਰ ਸਿੱਟਤੇ, ਅਤੇ ਇੱਧਰੋਂ ਕੋਈ ਉਹਨਾਂ ਦੇ ਲਾਲਚ ਫਸ ਵੀ ਗਿਆ, ਕੋਈ ਉਹਨਾਂ ਜਾਲ 'ਚ ਫਸ ਵੀ ਗਿਆ, ਅਤੇ ਉਹ ਇੱਕ ਅੱਧਾ ਜੇ ਫੜਿਆ ਗਿਆ ਤਾਂ ਉਹ ਸਾਰੇ ਕਿਸਾਨ ਦਾਗੀ ਬਣਾਏ ਜਾਂਦੇ ਨੇ, ਸਾਰੀਆਂ ਦੀ ਪੁੱਛ ਪੜਤਾਲ ਹੁੰਦੀ ਆ, ਅਤੇ ਵੱਡਾ ਸਵਾਲ ਖੜਾ। ਅਤੇ ਇੱਧਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਖੇਤੀ ਕਰ ਸਕਦੇ ਹੋ, ਮੀਂਹ ਪੈ ਰਿਹਾ, ਬੱਦਲ ਹੋ ਗਏ, ਹਨੇਰੀ ਚੱਲਦੀ ਆ, ਮੌਸਮ ਸਾਫ ਨਹੀਂ ਆ, ਧੁੰਦ ਆ, ਆਪਣੇ ਖੇਤ 'ਚ ਨਹੀਂ ਜਾ ਸਕਦੇ। ਸੂਰਜ ਚੜਿਆ ਹੋਵੇ ਅਤੇ 9 ਤੋਂ 4 ਵਜੇ ਤੱਕ ਦਾ ਸਮਾਂ, ਉਨੀ ਦੇਰ 'ਚ ਤੁਸੀਂ ਪਾਸ ਬਣਾਓ, ਜਾਂਚ ਕਰਾਓ, ਫਿਰ ਕੰਡਿਆਲੀ ਤਾਰ ਦੇ ਪਾਰ ਜਾਓ, ਆਪਣੇ ਖੇਤਾਂ 'ਚ ਕੰਮ ਕਰੋ। ਅਤੇ 4 ਜ਼ਿਲ੍ਹੇ ਤਾਂ ਅਜਿਹੇ ਨੇ ਜਿੱਥੇ ਪਾਣੀ ਦੀ ਮਾਰ ਦਰਿਆ ਦੀ ਮਾਰ ਹੈ, ਅਤੇ ਜਦੋਂ ਬਰਸਾਤੀ ਮੌਸਮ ਹੁੰਦਾ ਤਾਂ ਦਰਿਆ ਖੇਤਾਂ 'ਚ ਸਾਰਾ ਕੁਛ ਰੋੜ ਕੇ ਵੀ ਲੈ ਜਾਂਦਾ, ਸੋ ਲੈ ਦੇ ਕੇ ਇੱਕ ਫਸਲ ਪੱਲੇ ਪੈਂਦੀ ਹੈ। 6 ਜ਼ਿਲ੍ਹਿਆਂ ਦੀ ਜ਼ਮੀਨ ਹੈ, 21,600 ਏਕੜ ਤੋਂ ਵੱਧ ਜ਼ਮੀਨ ਜਿਹੜੀ ਉਸ ਕੰਡਿਆਲੀ ਤਾਰ ਦੇ ਪਾਰ ਹੈ, ਉਹਦੇ ਲਈ ਕਿਸਾਨ ਸਮੇਂ-ਸਮੇਂ ਦੀਆਂ ਕੇਂਦਰ ਦੀਆਂ ਸਰਕਾਰਾਂ, ਸਮੇਂ-ਸਮੇਂ ਦੀਆਂ ਸੂਬੇ ਦੀਆਂ ਸਰਕਾਰਾਂ ਮੂਹਰੇ ਅਰਜੋਈ ਕਰ ਕਰ ਥੱਕ ਗਏ। 30 ਸਾਲਾਂ ਤੋਂ ਇਹ ਮੰਗ ਚੱਲਦੀ ਹੈ, 1992 'ਚ ਤਾਰ ਲੱਗਦੀ ਹੈ, 1992 ਤੋਂ ਲੈ ਕੇ ਆ 2022, 22 ਸਾਲ ਆ ਅਤੇ 8 ਸਾਲ ਉਹ, 30 ਸਾਲ ਦਾ ਬਖਵਾ,
30 ਸਾਲਾਂ 'ਚ ਕਿਸਾਨ ਕਹਿੰਦੇ ਨੇ ਕਿ ਭਾਈ ਨਾ ਸਾਨੂੰ ਫਸਲ ਪੂਰੀ ਮਿਲਦੀ ਆ, ਨਾ ਅਸੀਂ ਖੇਤ 'ਚ ਪੂਰਾ ਸਮਾਂ ਦੇ ਪਾਉਂਦੇ ਹਾਂ, ਨਾ ਸਾਨੂੰ ਆਪਣੀ ਪਸੰਦ ਦੀ ਫਸਲ ਮੱਕੀ ਅਸੀਂ ਨਹੀਂ ਬੀਜ ਸਕਦੇ, ਸੂਰਜਮੁਖੀ ਅਸੀਂ ਨਹੀਂ ਬੀਜ ਸਕਦੇ, ਗੰਨਾ ਅਸੀਂ ਨਹੀਂ ਬੀਜ ਸਕਦੇ। ਸੋ ਜੀ ਪਾਬੰਦੀ ਹੈ ਕਿ ਉੱਚੀ ਫਸਲ ਨਹੀਂ ਬੀਜਣੀ। ਸੋ ਇਸ ਲਈ ਉਹ ਕਹਿੰਦੇ ਕਿ ਭਾਈ ਹੋਰ ਨਹੀਂ, ਫਿਰ ਸਾਨੂੰ ਉਸ ਸਮੇਂ 1992 ਤੋਂ ਗੱਲ ਸ਼ੁਰੂ ਹੁੰਦੀ ਹੈ, ਉਸ ਸਮੇਂ ਕਹਿੰਦੇ 5000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਮੰਗਦੇ ਨੇ ਕਿਸਾਨ, ਅਤੇ ਉਹ ਮੁਆਵਜ਼ਾ ਆਉਂਦੇ ਸਮੇਂ 'ਚ 10000 ਏਕੜ ਤੱਕ ਹੁੰਦਾ, ਅਤੇ ਅੱਜ ਵੀ ਉਹ ਕਹਿੰਦੇ ਨੇ 20000 ਏਕੜ ਦੇ ਹਿਸਾਬ ਨਾਲ ਦੇ ਦਿਉ ਜੇ ਸਾਨੂੰ ਆਪਣੇ ਖਿੱਚ ਕੰਮ ਕਰਨੀ ਦੇਣਾ। ਸੋ ਉਹਨਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੇ ਮਸਲੇ, ਅਤੇ ਇਹ ਸਾਰਿਆਂ ਦਾ ਹੱਲ ਕੀ ਮੁੱਖ ਮੰਤਰੀ ਦੀ ਮੰਗ ਨਾਲ ਹੋ ਜਾਏਗਾ? ਕੀ ਕੇਂਦਰ ਸਰਕਾਰ, ਅਮਿਤ ਸ਼ਾਹ, ਨਰਿੰਦਰ ਮੋਦੀ, ਰਾਜਨਾਥ ਸਿੰਘ, ਕੀ ਕੇਂਦਰ ਦੀ BJP ਦੀ ਕੈਬਨਿਟ, ਨਰਿੰਦਰ ਮੋਦੀ ਦੀ ਕੈਬਨਿਟ ਇਹ ਫੈਸਲਾ ਲੈ ਸਕਦੀ ਹੈ ਕਿ ਹਾਂ ਅਸੀਂ ਕੰਡਿਆਲੀ ਤਾਰ ਨੂੰ ਖੇਤਾਂ ਤੋਂ ਪਾਰ ਲੈ ਜਾਂਦੇ ਹਾਂ, ਜੀਰੋ ਜਿਹੜੀ ਲਾਈਨ ਹੈ ਉਸ ਦੇ ਉੱਤੋਂ ਸਿਰਫ 150-200 meters ਦੀ ਉਰਾਂ ਲਿਆਉਂਦੇ ਹਾਂ ਤਾਂ ਕਿ ਖੇਤ ਇੱਧਰ ਆ ਜਾਣ, ਕਿਸਾਨ ਆਪਣੇ ਖੇਤ 'ਚ ਪੂਰਾ ਸਮਾਂ ਦੇ ਸਕਣ, ਕਿਸਾਨਾਂ ਲਈ ਵੀ ਰਾਹਤ, ਅਤੇ ਜਿਹੜਾ ਉੱਧਰੋਂ ਕੋਈ ਹਥਿਆਰ ਸੁੱਟੇ, ਕੋਈ ਨਸ਼ਾ ਆਇਆ, ਕੋਈ ਕੁਛ ਆਇਆ, ਉਹ ਤੋਂ ਵੀ ਕਿਸਾਨਾਂ ਦੀ ਜਾਨ ਛੁੱਟਦੀ ਆ ਕਿ ਨਾ ਉਹਨਾਂ ਦੇ ਖੇਤ, ਕਿਉਂਕਿ ਉਹਦੇ ਪਰਲੇ ਪਾਸੇ ਫਿਰ ਤਾਰ ਆ ਖੇਤਾਂ ਦੇ, ਅਤੇ ਤਾਰ ਦੇ ਉਰਲੇ ਪਾਸੇ ਫੌਜ ਦੇ ਜਵਾਨ ਖੜ੍ਹੇ ਨੇ, ਸੁਰੱਖਿਆ ਦਸਤੇ ਖੜ੍ਹੇ ਨੇ। ਸੋ ਇਸ ਲਈ ਕਿਸਾਨਾਂ ਨੂੰ ਆਪਣੇ ਖੇਤਾਂ ਦੀ ਵੀ ਆਜ਼ਾਦੀ ਮਿਲਦੀ ਆ, ਅਤੇ ਸੁਰੱਖਿਆ ਹੋਰ ਪੈਮਾਨੀ ਹੋ ਸਕਦੀ ਆ, ਹੋਰ ਤਿੱਖੀ ਹੋ ਸਕਦੀ ਆ, ਹੋਰ ਨੇੜੇ ਹੋ ਸਕਦੀ ਆ। ਸੋ ਇਹਦੇ ਪਰ ਕੰਮ ਹੋਏਗਾ ਜਾਂ ਸਿਰਫ ਭਾਸ਼ਣਬਾਜ਼ੀ? ਤੁਹਾਡੇ ਯਾਦ ਹੋਏਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਖੱਟਰ ਸਾਹਿਬ ਨਾਲ SYL ਦੇ ਮੁੱਦੇ 'ਤੇ ਬੈਠਕ ਕਰਨ ਗਏ ਸੀ, ਇਸੇ ਤਰ੍ਹਾਂ ਪੰਜਾਬ ਦੇ ਹੱਕ 'ਚ ਤਣ ਕੇ ਖੜ੍ਹੇ ਸੀ, ਜਾਂਦੇ ਹੀ ਪਹਿਲੀ ਗੇਂਦ 'ਤੇ ਛੱਕਾ ਮਾਰਿਆ, ਕਹਿੰਦੇ ਖੱਟਰ ਸਾਹਿਬ ਕੀ ਗੱਲਾਂ ਕਰਦੇ ਹੋ, ਐਂ ਕਿਵੇਂ ਸਮਝੌਤਾ ਹੋਜੂ, ਸਾਡੇ ਕੋਲ ਦੇਣ ਨੂੰ ਪਾਣੀ ਨਹੀਂ ਗਾ, ਅਸੀਂ SYL ਨਹਿਰ ਕਿਉਂ ਬਣਾ ਦਈਏ, ਨਹਿਰ ਬਣਾ ਕੇ ਕੀ ਕਰਾਂਗੇ ਜਦੋਂ ਪਾਣੀ ਨਹੀਂ ਗਾ, ਅਸੀਂ ਨਹੀਂ ਪਾਣੀ ਦੇ ਸਕਦੇ, ਅਸੀਂ ਨਹੀਂ ਨਹਿਰ ਬਣਾਉਣੀ। ਬੜਾ ਚੰਗਾ ਲੱਗਿਆ, ਕਹਿੰਦੇ ਲੈ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲੀ ਹੋ ਗਏ ਤਾਂ ਛੱਕਾ ਮਾਰਿਆ, ਪਹਿਲੇ ਨਹੀਂ ਹੈ ਜਾਂ ਕੁਛ ਕਰ ਸਕੇ, ਅਤੇ ਪਤਾ ਲੱਗਿਆ ਅਗਲੀ ਉਹ ਬੋਲ 'ਤੇ LBW ਵੀ ਆਊਟ ਹੋ ਗਏ, ਕਹਿੰਦੇ ਚਲੋ ਜੇ ਮਸਲਾ ਨਹੀਂ ਨਿਬੜਦਾ ਆਪਾਂ ਮੋਦੀ ਜੀ ਕੋਲ ਚੱਲਦੇ ਹਾਂ ਪਾਣੀਆਂ ਦੇ ਮਸਲੇ ਲਈ। ਉਸੇ ਤਰ੍ਹਾਂ ਇਸ ਮਸਲੇ 'ਤੇ ਅਮਿਤ ਸ਼ਾਹ ਦੀ ਮੌਜੂਦਗੀ ਦੇ ਵਿੱਚ, ਦੇਸ਼ ਦੇ ਹੋਰ ਸੂਬਿਆਂ ਦੇ ਗ੍ਰਹਿ ਮੰਤਰੀਆਂ ਦੀ, ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਭਗਵੰਤ ਮਾਨ ਨੇ ਦਮ ਭਰਿਆ ਕਿ 21,600 ਏਕੜ ਜ਼ਮੀਨ ਹੈ, 1,25,000 ਤੋਂ ਵੱਧ ਕਿਸਾਨ ਨੇ, 30 ਸਾਲ ਦੀ ਮੰਗ ਹੈ ਕਿ ਪੰਜਾਬ ਦੇ ਖੇਤ ਪੰਜਾਬ ਦੇ ਕਿਸਾਨਾਂ ਨੂੰ ਮਿਲ ਜਾਣ, ਅਤੇ ਤੁਸੀਂ ਕੰਡਿਆਲੀ ਤਾਰ ਨੂੰ ਪਾਕਿਸਤਾਨ ਵਾਲੇ ਪਾਸੇ ਲੈ ਜਾਓ, ਜੀਰੋ ਲਾਈਨ 'ਤੇ ਲੈ ਜਾਓ, 150 meters ਨੇੜੇ ਲੈ ਜਾਓ ਜੀਰੋ ਲਾਈਨ 'ਤੇ, ਤਾਂ ਕਿ ਖੇਤ ਆਜ਼ਾਦ ਹੋ ਜਾਣ। ਅਤੇ ਅਗਲੀ ਉਹ ਗੱਲ ਕੀ ਕਹਿੰਦੇ ਨੇ, ਜਾਂ ਫਿਰ ਕੇਂਦਰੇ ਲੈ ਲਵੇ ਜੀ ਇਹ ਖੇਤ, ਭਾਈ ਇਹ ਫਿਰ ਉਹੀ ਕੇਂਦਰੀ ਕਰਨ ਵਾਲਾ ਫਾਰਮੂਲਾ, ਅਚਾਨਕ ਐਂ ਕਿਉਂ? ਸੋ ਆਹ ਇੱਕ ਸਮਝ ਨਹੀਂ ਆਉਂਦੀ। ਸੋ ਬੇਸ਼ੱਕ ਇਹ ਉਹਦਾ ਜਵਾਬ ਦਿੰਦੇ ਨੇ ਮੁੱਖ ਮੰਤਰੀ ਆਪੇ, ਕਹਿੰਦੇ ਜੀ ਕੇਂਦਰੇ ਖੇਤ ਲੈ ਲਵੇ ਅਤੇ ਕਿਸਾਨਾਂ ਨੂੰ ਬਦਲਵੇਂ ਥਾਂ 'ਤੇ ਖੇਤ ਦੇ ਦੇਵੇ, ਫਿਰ ਜੋ ਮਰਜ਼ੀ ਕਰੋ ਤੁਸੀਂ। ਪਰ ਸਵਾਲ ਇਹ ਖੜਾ ਕਿ ਕੇਂਦਰ ਕਹਿੰਦਾ ਨਾ ਅਸੀਂ ਮੁਆਵਜ਼ਾ ਦਈਏ, ਨਾ ਅਸੀਂ ਕੋਈ ਹਰਜ਼ਾਨਾ ਦਈਏ, ਕਿਉਂਕਿ ਅਸੀਂ ਤਾਂ ਖੇਤ ਐਕੁਆਇਰ ਹੀ ਨਹੀਂ ਕੀਤੇ, ਕਿਸਾਨ ਆਪਣੀ ਆ ਭੁਗਤ ਰਹੇ ਨੇ ਭੁਗਤੀਆਂ। ਸੋ ਇਹ ਮਸਲਾ ਇੰਨੀ ਆਸਾਨੀ ਨਾਲ ਹੱਲ ਹੋਣ ਦੀ ਉਮੀਦ ਨਹੀਂ ਹੈ, ਪਰ ਇੱਕ ਮੰਗ ਉੱਠੀ ਹੈ ਮੁੱਖ ਮੰਤਰੀ, ਉਹਨਾਂ ਨੇ ਇੱਕ ਮੁੱਦਾ ਧਿਆਨ 'ਚ ਲਿਆਂਦਾ ਕਿ ਇਸ ਮਸਲੇ 'ਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪਹਿਲਕਦਮੀ ਕਰਨਗੀਆਂ, ਕਿ 30 ਸਾਲਾਂ ਤੋਂ ਸਾਡੇ ਕਿਸਾਨ ਭਰਾ ਰਿੜਕ ਰਹੇ ਨੇ, ਉਹਨਾਂ ਦੀ ਜਾਨ ਸੁਖਾਲੀ ਕਰਨ ਦੇ ਲਈ ਹੈ, ਅਤੇ ਸੁਰੱਖਿਆ ਦਸਤਿਆਂ ਦੇ ਲਈ ਵੀ ਰਾਹਤ ਹੈ, ਸੂਬਾ ਸਰਕਾਰਾਂ ਕੇਂਦਰ ਸਰਕਾਰਾਂ ਲਈ ਵੀ ਇਹ ਰਾਹਤ ਹੈ। ਸੋ ਇਸ ਦੇ ਉੱਤੇ ਕੀ ਕੰਮ ਹੋਏਗਾ? ਸੋ ਜਾਂ ਫਿਰ ਇਹ ਬਸ ਸ਼ਗੂਫੇ ਬਣ ਕੇ ਰਹਿ ਜਾਣਗੇ। ਚਲੋ ਕੰਮ ਤਾਂ ਹੋਰ ਵੀ ਬਹੁਤ ਹੋਣ ਵਾਲੇ ਆ। ਪੰਜਾਬ 'ਚ 7 ਮਹੀਨੇ ਹੋ ਗਏ ਪੰਜਾਬ ਦੀ ਸਰਕਾਰ ਬਣੀ ਨੂੰ, ਮਾਰਚ ਦੇ ਵਿੱਚ ਸਹੁੰ ਚੁੱਕੀ ਜਾਂਦੀ ਆ, ਅਪ੍ਰੈਲ ਤੋਂ ਨਵਾਂ ਸੈਸ਼ਨ ਸ਼ੁਰੂ ਹੋ ਜਾਂਦਾ, ਅਪ੍ਰੈਲ ਤੋਂ 31 ਮਾਰਚ ਤੱਕ ਇੱਕ ਵਿੱਤੀ ਵਰ੍ਹਾ ਆਉਂਦਾ, ਉਸ ਵਿੱਤੀ ਵਰ੍ਹੇ ਦੇ ਵਿੱਚ ਸਰਕਾਰ ਨੂੰ ਇੱਕ ਤੈਅ ਕੋਟਾ ਮੁੱਖ ਮੰਤਰੀ ਨੂੰ, ਤੈਅ ਕੋਟਾ ਮੰਤਰੀਆਂ ਨੂੰ, ਹੈ ਤੈਅ ਕੋਟਾ ਸਪੀਕਰ ਸਾਹਿਬਾਨ ਨੂੰ ਇੱਕ ਗ੍ਰਾਂਟ ਮਿਲਦੀ ਆ, ਅਤੇ ਉਹ ਗ੍ਰਾਂਟ ਇਹਨਾਂ ਸਾਲਾਂ ਦੇ ਵਿੱਚ ਵੰਡਣੀ ਹੁੰਦੀ ਆ। ਜੇ ਉਸ ਸਾਲ ਦੇ ਵਿੱਚ ਉਹ ਗ੍ਰਾਂਟ ਵੰਡੀ ਜਾਵੇ ਤਾਂ ਠੀਕ ਆ, ਨਹੀਂ ਉਹ ਜਿੰਨਾ ਪੈਸਾ ਬਚ ਪਏ ਉਹ ਲੈਪਸ ਹੋ ਜਾਂਦਾ, ਵਾਪਸ ਹੋ ਜਾਂਦਾ, ਅਗਲੇ ਸਾਲ ਫਿਰ ਉਹ ਨਹੀਂ ਉਹ ਗ੍ਰਾਂਟ। 7 ਮਹੀਨੇ ਲੰਘ ਗਏ, ਹੁਣ ਤੁਸੀਂ ਕਹੋਗੇ 7 ਮਹੀਨਿਆਂ 'ਚ ਹੋ ਸਕਦਾ ਪੰਜਾਬ ਦੇ ਲੋਕਾਂ ਨੂੰ ਗ੍ਰਾਂਟ ਨਾ ਮਿਲੀ ਹੋਵੇ, ਪਿੰਡਾਂ ਸ਼ਹਿਰਾਂ ਕਸਬਿਆਂ ਨੂੰ ਗ੍ਰਾਂਟ ਨਾ ਮਿਲੀ ਹੋਵੇ, ਹੋ ਸਕਦਾ ਕਲੱਬਾਂ, ਸੁਸਾਇਟੀਆਂ, ਸੰਸਥਾਵਾਂ, ਸੰਗਠਨਾਂ ਨੂੰ ਗ੍ਰਾਂਟ ਨਾ ਮਿਲੀ ਹੋਵੇ। ਉਹ ਨਹੀਂ ਭਾਈ, ਪੰਜਾਬ ਦੇ ਮੁੱਖ ਮੰਤਰੀ ਅਤੇ ਮੰਤਰੀਆਂ ਨੂੰ ਨਹੀਂ ਗ੍ਰਾਂਟ ਮਿਲੀ। ਜੀ ਹਾਂ, ਪੰਜਾਬ ਸਰਕਾਰ ਦੇ ਇਸ ਵਿੱਤੀ ਵਰ੍ਹੇ ਦੇ 7 ਮਹੀਨੇ ਗੁਜ਼ਰਨ ਦੇ ਬਾਵਜੂਦ ਮੁੱਖ ਮੰਤਰੀ ਨੂੰ ਜਿਹੜੀ ਸਾਲਾਨਾ 10 ਕਰੋੜ ਦੀ ਗ੍ਰਾਂਟ ਮਿਲਣੀ ਅਜੇ ਅਲਾਟ ਹੀ ਨਹੀਂ ਹੋਈ, ਵੰਡਣਗੇ ਕੀ? ਜਦੋਂ 1.5 ਸਾਲ ਤੋਂ ਵੱਧ ਸਮਾਂ ਲੰਘ ਚੁੱਕਿਆ, ਜਦੋਂ ਕਿ ਇਸ ਸਮੇਂ ਤੱਕ 70% ਦੀ ਗ੍ਰਾਂਟਾਂ ਵੰਡੀਆਂ ਜਾ ਚੁੱਕੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਮੰਤਰੀਆਂ ਨੂੰ 3-3 ਕਰੋੜ ਦੀ ਫਿਕਸ ਗ੍ਰਾਂਟ ਮਿਲਣੀ ਹੁੰਦੀ ਹੈ ਹਰ ਸਾਲ, ਇਸ ਸਾਲ ਦੇ 7 ਮਹੀਨੇ ਲੰਘਣ ਦੇ ਬਾਵਜੂਦ ਜੇ ਮਿਲੀ ਉਹ ਨਹੀਂ, ਕਹਿੰਦੇ ਜੀ ਪੇਂਡੂ ਵਿਕਾਸ ਪੰਚਾਇਤ ਵਿਭਾਗ ਜਿਹੜਾ ਉਹ ਹੈਗੇ ਨੇ ਉਹਨਾਂ ਨੇ ਜੇ ਫਾਈਲ ਫੁਲ ਤਿਆਰ ਕਰਕੇ ਭੇਜੀ ਆ ਮੁੱਖ ਮੰਤਰੀ ਸਾਹਿਬ ਕੋਲ, ਉਹ ਪਈ ਆ ਜੀ 23 ਤਰੀਕ ਦੀ, ਬਸ ਸੈਨ ਹੋਣਗੇ ਅਲਾਟ ਹੋ ਜੂਗੀ ਜੀ। ਸਪੀਕਰ ਸਾਹਿਬ ਨੂੰ ਮਿਲ ਗਏ 3 ਕਰੋੜ,
ਡਿਪਟੀ ਸਪੀਕਰ ਸਾਹਿਬ ਨੂੰ ਮਿਲ ਗਏ 3 ਕਰੋੜ, ਉਹਨਾਂ ਨੇ ਗੱਫੇ ਵੰਡ ਵੀ ਦਿੱਤੇ। ਪਹਿਲੇ ਪੰਜਾਬ ਦੇ ਵਿੱਚ ਅਕਾਲੀਆਂ ਕਾਂਗਰਸੀਆਂ ਦੇ ਸਮੇਂ ਵੀ ਪਿੰਡਾਂ ਦੇ ਵਿੱਚ ਸੰਗਠਨਾਂ ਨੂੰ, ਕਲੱਬਾਂ ਨੂੰ, ਨੌਜਵਾਨ ਧਿਰਾਂ ਨੂੰ, ਹੋਰ ਧਾਰਮਿਕ ਸਮਾਜਿਕ ਸੰਗਠਨਾਂ ਨੂੰ ਗ੍ਰਾਂਟਾਂ ਵੰਡਣ ਦੇ ਹਵਾਲੇ ਨਾਲ ਇਹ ਕਹਿ ਜਾਂਦੇ ਸੀ ਕਿ ਆਪਣੀਆਂ ਧਿਰਾਂ ਨੂੰ ਦਿੱਤੀ। ਪਰ ਉਹ ਕਹਿੰਦੇ ਜੀ ਜੇ ਖਾਂਦੇ ਹੋਣਗੇ, ਲੀਡਰ ਖਾਂਦੇ ਹੋਣਗੇ, ਕੋਈ ਸੰਗਠਨ ਖਾਂਦਾ ਹੋਊਗਾ, ਕੋਈ ਨਹੀਂ ਖਾਂਦਾ ਹੋਊਗਾ, ਪਰ ਉਹ ਗ੍ਰਾਂਟ ਥੱਲੇ ਜਾਂਦੀ ਸੀ, ਕੁਛ ਤਾਂ ਲੱਗਦਾ ਸੀ। ਅਤੇ ਹੁਣ ਵਾਲੇ ਤਾਂ ਕਹਿੰਦੇ ਇਮਾਨਦਾਰ ਨੇ, ਫਿਰ ਤਾਂ ਇਮਾਨਦਾਰ ਧਿਰਾਂ ਨੂੰ ਦੇਣਾ ਚਾਹੀਦਾ ਸਮੇਂ ਸਿਰ, ਘੱਟੋ ਘੱਟ ਹੁਣ ਕੋਈ ਖਾਊਗਾ ਤਾਂ ਨਹੀਂ, ਵੱਧ ਲੱਗੂਗਾ ਹੀ। ਪਰ 7 ਮਹੀਨੇ ਬੀਤਣ ਦੇ ਬਾਵਜੂਦ ਵੀ ਅਜੇ ਮੁੱਖ ਮੰਤਰੀ ਸਾਹਿਬ ਨੂੰ ਸਾਡਿਆਂ ਨੂੰ ਗ੍ਰਾਂਟ ਨਹੀਂ ਮਿਲੀ, ਅਜੇ ਮੰਤਰੀਆਂ ਨੂੰ ਸਾਡਿਆਂ ਨੂੰ ਗ੍ਰਾਂਟ ਨਹੀਂ ਮਿਲੀ, ਪੰਜਾਬ ਨੂੰ ਤਾਂ ਕੀ ਮਿਲੂਗੀ, ਲੋਕਾਂ ਨੂੰ ਕਦੋਂ ਮਿਲੂਗੀ, ਸੰਗਠਨਾਂ ਨੂੰ ਕਦੋਂ ਮਿਲੂਗੀ, ਬਾਤ ਦੀ ਗੱਲ। ਹਾਂ, ਜਹਾਜ਼ ਖਰੀਦਣਾ ਬੜਾ ਛੋਟਾ ਪੈਂਦਾ, ਕਹਿੰਦੇ ਲਗਜ਼ਰੀ ਗੱਡੀਆਂ ਸਿਹਤ ਵਿਭਾਗ ਲਈ ਲੈਣੀਆਂ, 64 ਲੱਖ ਰੁਪਈਆ ਕਿਰਾਇਆ ਹੀ ਬਣਦਾ, 900 ਤੋਂ ਵੱਧ ਗੱਡੀਆਂ ਲੈਣੀਆਂ ਕਹਿੰਦੇ ਨਵੀਆਂ ਲਗਜ਼ਰੀ ਗੱਡੀਆਂ, ਇਸ਼ਤਿਹਾਰ ਕਰੋੜਾਂ ਦੇ ਰੋਜ਼ ਦੇਣੇ ਆ, ਉਹਦੇ ਲਈ ਖਜ਼ਾਨਾ ਭਰਿਆ। ਲੋਕਾਂ ਲਈ 7 ਮਹੀਨੇ ਲੰਘ ਗਏ, ਅਜੇ ਤੱਕ ਗ੍ਰਾਂਟ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਮਿਲੀ, ਮੰਤਰੀਆਂ ਨੂੰ ਮਿਲੀ, ਪੰਜਾਬ ਨੂੰ ਪਤਾ ਨਹੀਂ ਕਦੋਂ ਮਿਲੂ। ਚਲੋ, ਗੱਲ ਮਾਨ ਸਾਹਿਬ ਦੀ ਚੱਲੀ ਆ, ਮੁੱਖ ਮੰਤਰੀ ਸਾਹਿਬ ਦੀ ਚੱਲੀ ਆ, ਅਤੇ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਮੂਹਰੇ ਕਹਿੰਦੇ 20 ਦਿਨਾਂ ਤੋਂ ਕਿਸਾਨ ਧਰਨਾ ਚੱਲ ਰਿਹਾ। ਕਿਸਾਨ ਕਹਿੰਦੇ ਜੀ ਸਾਡੀਆਂ ਮੰਗਾਂ ਕਿੰਨੀਆਂ ਕੁ ਨੇ, ਮੁਆਵਜ਼ੇ, ਮੂੰਗੀ ਵਾਲਾ ਮੁਆਵਜ਼ਾ, ਸਿੱਧੀ ਬਿਜਾਈ ਵਾਲਾ ਮੁਆਵਜ਼ਾ, ਗੰਨੇ ਵਾਲਾ ਮੁਆਵਜ਼ਾ, ਹੈਂ ਗੁਲਾਬੀ ਸੁੰਡੀ ਵਾਲਾ, ਚਿੱਟੀ ਮੱਖੀ ਵਾਲਾ, ਸੋ ਮੁਆਵਜ਼ੇ ਖੜ੍ਹੇ ਨੇ। ਪਾਣੀਆਂ ਦੇ ਉੱਤੇ ਕਹਿੰਦੇ ਜੀ ਇੰਡਸਟਰੀ ਵਾਲੇ, ਫੈਕਟਰੀਆਂ ਵਾਲੇ, ਵੱਡੇ ਉਦਯੋਗ ਵਾਲੇ ਧਰਤੀ 'ਚ ਪਾਣੀ ਗਰਕ ਕਰਕੇ ਗੰਦਾ ਪਾਣੀ, ਕੈਮੀਕਲ ਪਾਣੀ ਧਰਤੀ 'ਚ ਗੇਟ ਪਾਣੀ ਖਰਾਬ ਕਰੀ ਜਾਂਦੇ ਨੇ। ਨਹਿਰੀ ਪਾਣੀਆਂ 'ਤੇ ਹੱਕ ਦਾ ਮਸਲਾ, ਮਾਲਕੀ ਦਾ ਮਸਲਾ ਹੈ। ਫਿਰ ਇਹਦੇ ਨਾਲ ਨਾਲ ਕਹਿੰਦੇ ਜੀ ਕਿ ਕਿਸਾਨਾਂ ਨੂੰ MSP ਵਾਲਾ ਪਹਿਲੂ ਖੜ੍ਹਾ, ਚਾਹੇ ਕੇਂਦਰ ਤੋਂ ਦਵਾਉਣਾ ਅਤੇ ਚਾਹੇ ਸੂਬੇ ਨੇ ਆਪ ਸਬਜ਼ੀਆਂ ਫਲਾਂ 'ਤੇ ਦੇਣਾ। ਸੋ ਕਿੰਨੀਆਂ 12-13 ਮੰਗਾਂ ਜਿਹੜੀਆਂ ਸਿੱਧੀਆਂ ਹੈ, ਜਿਹੜੀਆਂ ਸੂਬਾ ਸਰਕਾਰ ਦੇ ਹੱਕ 'ਚ ਸੀਗੀਆਂ, ਹੱਥ 'ਚ ਸੀਗੀਆਂ, ਉਹਨਾਂ ਨੂੰ ਲੈ ਕੇ 20 ਦਿਨਾਂ ਤੋਂ ਧਰਨਾ। ਅਤੇ ਹੁਣ ਕਹਿੰਦੇ ਜੀ 29 ਤਰੀਕ ਦੀ ਕਾਲ ਸੀ ਜੋਗਿੰਦਰ ਸਿੰਘ ਗਰਾਉਂ ਦੀ, ਜਿਹੜਾ ਸੰਗਰੂਰ ਭਗਵੰਤ ਮਾਨ ਦੇ ਘਰ ਦੇ ਮੂਹਰੇ ਧਰਨਾ ਚੱਲ ਰਿਹਾ, ਉਸ ਧਰਨ ਦੇ ਵਿੱਚ 2 ਕਿਸਾਨਾਂ ਦੀ ਜਾਨ ਜਾ ਚੁੱਕੀ ਹੈ। ਉਹਨਾਂ ਲਈ ਵੀ ਉਹਨਾਂ ਨੇ ਮੰਗ ਰੱਖੀ ਸੀ ਕਿ ਭਾਈ ਘੱਟੋ ਘੱਟ 10 ਲੱਖ ਦਾ ਮੁਆਵਜ਼ਾ, ਪਰਿਵਾਰ ਦੇ 1 ਮੈਂਬਰ ਨੂੰ ਨੌਕਰੀ, ਅਤੇ ਨਾਲ ਦੀ ਨਾਲ ਕਹਿੰਦੇ ਕਿ ਉਹਨਾਂ ਦੇ ਕਰਜ਼ੇ ਜੇ ਮਾਫ਼ ਹੋ ਜਾਣ। ਸੋ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਪਟਿਆਲਾ 'ਚ ਜੋਗਿੰਦਰ ਸਿੰਘ ਅਗਰਾਹਾਂ ਅਤੇ ਉਹਨਾਂ ਦੇ ਵਫਦ ਨਾਲ ਬੈਠਕ ਕਰਦੇ ਨੇ। ਉਸ ਬੈਠਕ 'ਚ ਕਹਿੰਦੇ ਲਿਖਤੀ ਸਮਝੌਤਾ ਹੋ ਗਿਆ ਕਿ ਸਾਨੂੰ ਮੰਗਾਂ ਪ੍ਰਵਾਨ ਨੇ। ਮੰਗਾਂ ਤਾਂ ਮੋਦੀ ਜੀ ਨੇ ਵੀ ਮੰਨੀਆਂ ਸੀ ਕਿਸਾਨਾਂ ਦੀਆਂ, ਕੀ MSP ਮਿਲ ਗਈ, ਕੀ ਸਾਰੇ ਪਰਚੇ ਰੱਦ ਹੋ ਗਏ, ਕੀ ਮੁਆਵਜ਼ੇ ਮਿਲੇ। ਸੋ ਇਹ ਲਿਖਤੀ ਮੰਗਾਂ ਪ੍ਰਵਾਨ ਮਾਨ ਸਾਹਿਬ ਨੇ ਵੀ ਕਰ ਲਈਆਂ। ਸੋ ਮਾਨ ਸਾਹਿਬ ਚਲੋ 20 ਦਿਨਾਂ ਬਾਅਦ, ਉਹਨਾਂ ਨੂੰ 385 ਦਿਨਾਂ ਬਾਅਦ ਯਾਦ ਆਈ ਸੀ, ਧੰਨਵਾਦ ਤੁਹਾਨੂੰ, ਮਤਲਬ ਕਿ 20 ਦਿਨਾਂ ਬਾਅਦ ਹੀ ਯਾਦ ਆ ਗਈ। ਪਰ ਸਵਾਲ ਇਹ ਹੈ ਕਿ ਮਾਨ ਸਾਹਿਬ ਤੁਹਾਡੀ ਪਾਰਟੀ ਤਾਂ ਧਰਨਿਆਂ 'ਚ ਜਨਮੀ ਹੈ, ਕੇਜਰੀਵਾਲ ਤੋਂ ਲੈ ਕੇ ਤੁਸੀਂ ਖੁਦ ਧਰਨਿਆਂ 'ਚ ਜਾਂਦੇ ਰਹੇ ਹੋ, ਅਤੇ ਹੁਣ 20-20 ਦਿਨ ਤੁਹਾਡੀ ਨਜ਼ਰ ਕਿਉਂ ਨਹੀਂ ਜਾਂਦੀ? ਜਦੋਂ ਅੱਗਿਓਂ ਆਇਆ ਕਿ 29 ਤਰੀਕ ਨੂੰ ਤਕੜਾ ਧਰਨਾ ਹੋਜੂਗਾ, ਫਿਰ ਧਾਲੀਵਾਲ ਸਾਹਿਬ ਨੂੰ ਅੱਗੇ ਕਰਤਾ ਕਿ ਕਰੋ ਮਾਮਲਾ ਨਿਬੇੜੋ, ਅਤੇ ਹੁਣ ਲਿਖਤੀ 'ਚ ਸਮਝੌਤਾ ਹੋਇਆ। ਸੋ ਧੰਨਵਾਦ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣੀ, ਉਮੀਦ ਕਰਾਂਗੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਵੀ ਹੋਣ, ਉਹਨਾਂ ਦੀਆਂ ਅਦਾਇਗੀਆਂ ਉਹਨਾਂ ਨੂੰ ਮਿਲ ਵੀ ਜਾਣ, ਬਕਾਇਆ ਵੀ ਮਿਲ ਜਾਣ। ਸੋ ਇਹ ਸਾਰਿਆਂ ਦੇ ਨਾਲ ਨਾਲ ਜਿਹੜੀਆਂ ਹੋਰ ਅਹਿਮ ਮੰਗਾਂ ਨੇ ਉਹਨਾਂ 'ਤੇ ਵੀ ਤੁਸੀਂ ਗੌਰ ਕਰੋ, ਹੈਂ, ਜਿਵੇਂ 200 ਰੁਪਈਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਪਰਾਲੀ ਸਾੜਨ ਵਾਲਾ ਮਸਲਾ। ਸੋ ਜਿਹੀਆਂ ਮੰਗਾਂ ਤੁਸੀਂ ਜੇ ਲਿਖਤ 'ਚ ਮੰਨੀਆਂ ਨੇ ਤਾਂ ਉਹ ਕਿਵੇਂ ਅਮਲੀ ਜਾਮਾ ਪਹਿਨਾਓਗੇ, ਇਹਦਾ ਇੰਤਜ਼ਾਰ ਰਹੇਗਾ। ਸੋ ਵਾਅਦੇ 'ਤੇ ਰਿਹੋ, ਮੁੱਕਰੇ ਹੋਣਾ ਹੈ, ਉਮੀਦ ਵੀ ਕਰਦੇ ਹਾਂ, ਅਤੇ ਇਸ ਲਈ ਨਾ ਮੁੱਦਿਆਂ ਨੂੰ ਲੈ ਕੇ ਤੁਹਾਡੇ ਕਚਹਿਰੀ 'ਚ ਹਾਜ਼ਰ ਵੀ ਹੁੰਦੇ ਹਾਂ। ਫਿਰ ਜੁੜਾਂਗੇ, ਤੁਸੀਂ ਦੇਖਦੇ ਰਹੋ ਲਿਬਰਲ TV, ਲੋਕਾਂ ਦੀ ਆਵਾਜ਼ ਲੋਕਾਂ ਲਈ।